ਉਦਾਸੀਨ ਆਸ਼ਰਮ ਡੇਰਾ ਬਾਬਾ ਨਰਾਇਣ ਦਾਸ ਜੀ ਪਿੰਡ ਕੰਧਵਾਲਾ ਅਮਰਕੋਟ ਜ਼ਿਲ੍ਹਾ ਫਾਜ਼ਿਲਕਾ ਵਿਖੇ ਸਾਲਾਨਾ ਭੰਡਾਰਾ ਸ਼੍ਰੀ ਮਹੰਤ ਭਗਵਾਨ ਦਾਸ ਜੀ ਅਨੰਦਪੁਰ ਕੇਸ਼ੋ ਵਾਲੇ ਮਹੰਤ ਭਰਪੂਰ ਦਾਸ ਜੀ ਮਲਕਾਣਾ ਮਹੰਤ ਦਿਆਲ ਦਾਸ ਜੀ ਕਾਠਗੜ੍ਹ ਵਾਲਿਆਂ ਦੀ ਦੇਖਰੇਖ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਨਾਲ ਕਰਵਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਸੋ ਦੁੱਖ ਕੈਸਾ ਪਾਵੈ। ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਵੱਖ ਵੱਖ ਮਹਾਂਪੁਰਸ਼ ਮਹੰਤ ਭੂਰਾ ਦਾਸ ਜੀ ਬੋਲਿਆਂ ਵਾਲੀ, ਮਹੰਤ ਸੁਖਦੇਵ ਮੁਨੀ ਜੀ ਸੇਖਾ ਝਿੜੀ, ਮਹੰਤ ਕੇਵਲ ਦਾਸ ਜੀ ਡੇਰਾ ਹੱਕ ਤਾਲਾ ਸਰਦੂਲਗੜ੍ਹ ਸਮੇਤ ਅਨੇਕਾਂ ਮਹਾਂਪੁਰਸ਼ਾਂ ਨੇ ਕਥਾ ਵਿਚਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਡੇਰਾ ਕੰਧਵਾਲਾ ਆਸ਼ਰਮ ਦੇ ਵਿੱਚ ਨਰਾਇਣ ਬਾਬਾ ਨਰਾਇਣ ਦਾਸ ਜੀ ਦੀਆਂ ਮੂਰਤੀ ਸਥਾਪਨਾ ਹੋਈਆਂ, ਹੋਰ ਦੇਵੀ ਦੇਵਤਿਆਂ ਦੀਆਂ ਮੂਰਤੀ ਸਥਾਪਨਾ ਹੋਈਆਂ ਮਹਾਂਪੁਰਸ਼ਾਂ ਦੀਆਂ। ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਇਹਨਾਂ ਸਾਰਿਆਂ ਦੇ ਸੰਯੋਗ ਦੇ ਨਾਲ ਅੱਜ ਇਸ ਡੇਰੇ ਦੇ ਵਿੱਚ ਰੌਣਕ ਲੱਗੀ ਹੋਈ ਹੈ। ਅਤੇ ਗੁਰਮੁਖ ਪਿਆਰਿਓ, ਮੈਂ ਬਹੁਤੇ ਵਿਸਤਾਰ ਦੇ ਵਿੱਚ ਨਾ ਜਾਂਦਾ ਹੋਇਆ ਕਿ ਜਿਸ ਜਗ੍ਹਾ 'ਤੇ ਸ਼੍ਰੀ ਚੰਦਰ ਭਗਵਾਨ ਦੀ ਅੰਸ ਦਾ ਆਉਣਾ ਜਾਣਾ ਹੋ ਜਾਵੇ ਤਾਂ ਫਿਰ ਮੈਂ ਇਹ ਗੱਲ ਪੂਰੇ ਦਾਅਵੇ ਨਾਲ ਕਹਿ ਸਕਦਾ ਕਿ ਉਹ ਅਸਥਾਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ। ਸਾਧੂ ਦੇ ਭਲਾ ਬੁਰਾ ਬਹਦਾ ਜੋ ਕਹਿੰਦੇ ਸੋਈ ਹੋ ਜਾਂਦਾ। ਤਾਂ ਸ਼ੇਰ ਨੀਵੀਂ ਪਾ ਕੇ ਬਾਬਾ ਨਰਾਇਣ ਦਾਸ ਦੇ ਚਰਨਾਂ ਵਿੱਚ ਆ ਗਿਆ। ਉਹਨਾਂ ਨੇ ਕੰਨ ਫੜਿਆ, ਗੱਡੇ ਨੂੰ ਜੋੜ ਕੇ ਡੇਰੇ ਖਾਨਕ ਆਪਣਾ ਭਾਈ ਪੇਰੂ ਲਿਆ ਕੇ ਉਹਨਾਂ ਨੇ ਗੱਡਾ ਲੱਕੜਾਂ ਦਾ ਡੇਰੇ ਲਾਤਾ। ਜਾਂ ਲੋਕਾਂ ਨੇ ਦੇਖਿਆ ਵੀ ਬੱਲੇ ਬਾਬਾ ਸ਼ੇਰ ਜੋੜੀ ਆਉਂਦਾ, ਇੱਕ ਅਚੰਬਾ ਹੋ ਜਾਂਦਾ ਗੱਲ ਦਾ। ਸਾਰਾ ਨਗਰ ਡੇਰੇ ਇਕੱਠਾ ਹੋ ਗਿਆ ਅਤੇ ਬਾਬਾ ਜੀ ਲੱਕੜਾਂ ਲਾ ਕੇ ਆਪਦੇ ਕਮਰੇ 'ਚ ਜਾ ਵੜੇ, ਅੰਦਰ ਲਾ ਕੁੰਡਾ ਲਾ ਲਿਆ ਅਤੇ ਲੋਕਾਂ ਦਾ ਰੌਣਕ ਮੇਲਾ ਹੋ ਗਿਆ। ਇਸ ਮੌਕੇ ਮਹੰਤ ਬੇਅੰਤ ਦਾਸ ਜੀ ਬਦੋਸ਼ੀ, ਮਹੰਤ ਪ੍ਰੀਤਮ ਦਾਸ ਜੀ ਜਖੇਪਲ, ਮਹੰਤ ਸਹਿਜ ਦਾਸ ਜੀ ਧਰਮਪੁਰ ਪੈਲੀ, ਮਹੰਤ ਪੁਰਸ਼ੋਤਮ ਦਾਸ ਜੀ ਰਾਮਚਾੜੀ ਪੈਲੀ, ਬਾਬਾ ਸਿੰਧੀ ਜੀ ਗਿੱਦੜਵਾਹਾ, ਮਹੰਤ ਗਣੇਸ਼ ਦਾਸ ਜੀ ਮਿੱਡਾ, ਮਹੰਤ ਕੇਸ਼ੋ ਰਾਮ ਜੀ ਕੋਟ ਸ਼ਮੀਰ, ਮਹੰਤ ਸੁਦੇਵ ਪ੍ਰਕਾਸ਼ ਜੀ ਮਹਿਮਾ ਸਰਜਾ, ਮਹੰਤ ਚਰਨਪੁਰੀ ਜੀ ਪੱਖੋ ਕਲਾਂ, ਮਹੰਤ ਬਸੰਤ ਦਾਸ ਜੀ ਅਕਲੀਆ, ਜਸਪਾਲ ਸਿੰਘ ਜੀ ਪੱਖੋ, ਮਹੰਤ ਸਤਨਾਮ ਦਾਸ ਜੀ ਨਥੇਹਾ, ਮਹੰਤ ਸਤਮੁਨੀ ਜੀ ਲਹਿਰੀ, ਮਹੰਤ ਬਿਕਰ ਦਾਸ ਜੀ ਸਰਦੂਲੇ ਵਾਲਾ ਅਤੇ ਮਹੰਤ ਸੇਵਾਨੰਦ ਜੀ ਕਿਓਲ ਵੀ ਹਾਜ਼ਰ ਸਨ। ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤਾ ਗਿਆ ਭੰਡਾਰਾ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਪੰਗਤ ਪੂਜਾ ਵੀ ਕੀਤੀ ਗਈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਸੋ ਦੁੱਖ ਕੈਸਾ ਪਾਵੈ।